सक्सैस स्टोरी सैगमेंट च अज असीं एक बड़ी दिलचस्प स्टोरी लैके आए हैं साढ़े भाईचारे चो। एक गभरू 17 साल का जिहड़ा कनेडा की धरती ते आया और उन्हूं अंग्रेजी भी नहीं आती सी, आके ESL क्लासेस लीतियां, मेहनत की, पढ़ाई लिखाई की, उदू बाद ETS ऑपरेटर बने और इहदे नाल नाल उन्हां दा अंबिशन सीगा पब्लिक सर्विस का, वो मन च रखते हुए उन्होंने इलैक्शन लड़ी 2004 दे विच, इलैक्शन हार गए कौंसलर दी, चौथी जगह आए, पर अपनी लगन नहीं छड़ी। 2007 दे विच इलैक्शन जीती कौंसलर वार्ड 12 दे, उदू बार दूजी बार इलैक्शन जीती 2010 च, और तीजी बार भी जदों क्यास लगन लग पे कम्यूनिटी कि शायद मेयर दी इलैक्शन लड़न, फिर तीजी बार इलैक्शन लिटी जीती कौंसलर दी। हुण ताज़े ही इलैक्शन हुई हैं फैडरल इलैक्शन, उहदे च वो फैडरल मिनिस्टर बने हैं इंफ्रास्ट्रक्चर दे और कम्यूनिटीज़ दे, बहुत वधिया डिपार्टमेंट उन्होंने मिलिया। मेरी मुराद है अमरजीत सोही जी नाल, साडे नाल अज स्टूडियो च आए ने, आओ उन्हां नाल गलबात करते हैं। सोही जी, थोड़ा स्वागत है। थैंक यू शर्मा जी, तुहाडा ते तुहाडे टीवी दा बहुत बहुत धन्यवाद। तुसी एक गल दसो साडे जिहड़े दर्शक है अज, सोही जी तुहाडा बड़ा मुकाम, बड़ा उच्ची तुसी थां पाई है, बड़ी वड्डी पलांग मारी है, ये चिन्ह तुहाडे च पब्लिक सर्विस की किवें लगी? देखो जी, कोई जिंदगी दे विच तुसी कुछ प्लैन तो नहीं करते होंगे भी इस इस तरह ही सारा कुछ करना, कुछ सरकमस्टेंसिस होंदियां ने जिहड़ियां तुहानूं उस पासे नूं लीड करदियां ने। तो मेरिया भी अपनिया कुछ सरकमस्टेंसिस सीगियां जिहदे विच मैनूं मौका मिलिया इत्थे कैनेडा दे विच एडमंटन दे विच उन्हां ऑर्गेनाइजेशनस दे नाल काम करन दा जिहड़ियां सोशल जस्टिस ह्यूमन राइट्स दे विच अगे काम करदियां सीगियां, उन्हां दे नाल जिहड़ी मेरी पोलिटिकल अवेयरनैस है शुरू हुई। फिर मैं अपने काम दे विच साडी यूनियन सीगी श्री 82569 उहदे विच मैं इनवॉल्व होया एज ए यूनियन ऑर्गेनाइजर। मैं जिहड़े डैट्स ते साडे वर्कर सीगे उन्हां नूं ऑर्गेनाइज़ कीता, बाकी साढ़े साथियों के सहयोग के नाल। उस दिन फिर मैं मौका मिलिया सिटी हाल के जाण दा, उत्थे कौंसलर मैंबरस के नाल गल करन दा, उन्हां नूं अपनी गल समझाउण दा, ते मैनू फिर देन आई केम टू नो के जिहड़ी सिटी हाउ द सिटी हाल वर्क किवें करदा ते विद ओहदी इंपोर्टेंस की है, देन दैट्स वाई आई डिसाइडेड टू रन इन 2004। नहीं देखो, सिटी तो तुसी सेवावां दित्तियां ही और बड़ियां लाहेबंद रहियां और बड़ी अप्रीशिएट भी हुई, पर तुसी ए मन कदों विचारिया कि तुसी मैंबर पार्लियामेंट बनो? मैनू लास्ट एस अप्रैल नहीं, अप्रैल 2014 दे एंड ते जस्टिन ट्रूडो उन्होंने अप्रोच किया सी कि अमरजीत असी जो तेरा काम है पहले 8 साल दा कौंसल दे विच उहदे बारे असी जानदे हां, तेरी जिहड़ी वैल्यूज़ ने साडी पार्टी दे नाल मिलदियां ने, ते असी चाहवांगे कि तू साडे वास्ते इलैक्शन लड़े। पर उदों मैं तैयार नहीं सीगा क्योंकि साडे एडमंटन जिहड़े मेरे काम सीगे LRT दे काम जिहनूं मैं पहले 7 सालों तो करदा आ रहा सी, हले साडा पूरा नहीं सी होया, उहदी फंडिंग सिक्योर नहीं सी होई, ते नाल उस वेले मेयर डॉन एविसन उन्होंने मैनू जिहड़ी असी बिड कर रहे सी कॉमनवैल्थ वास्ते उहदे विच भी मेरी रिसपोंसिबिलिटी लाई सी, तो बिड वास्ते भी मैं काम कर रहा सी, साडा इक बजट आ रहा सी अगले 3 सालों का जिहदे वास्ते विच मैनू पार्टीसपेट करन वास्ते प्रैपर करन वास्ते लोड़ सी, कि उस वार मैं तैयार नहीं सीगा। पर मैं फिर जदों सारे काम हो गए दैन आई रीथॉट अगेन कि ये जिहड़ा काम सिटी दे विच असी कर रहे हैं कि उही एक्सटेंशन असी फर्दर फैडरल गवर्नमेंट दे विच कर सकते हैं, दैन आई डिसाइडेड एट द एंड ऑफ 2014 अर्ली 2015 टू सीक द नॉमिनेशन फॉर एडमंटन वेलवर्स। तुसी देखो, आप भी थोड़ा पिछोकड़ एडमंटन च हैगा और एडमंटन की जिहड़ी कारगुजारी थोड़ी बड़ी लाहेबंद रही जिवें मैं दस्या, LRT जिहड़ी हाल ही भी 2 साल लेट है और इहदे नाल नाल जिहड़ा बजट पता नहीं की मनना है, जिहड़ा मेलवुड ते LRT लानी है, थोड़ा की योगदान रहेगा? देखो जदों मैं पहली बार 2004 दे विच इलैक्शन लड़ी जां 2007 दे विच जीती सी इलैक्शन, उदों लोग ये कह रहे होंगे कि अमरजीत तू की खास करेगा कि साड़ी LRT मेलवुड नूं आ जाएगी, क्योंकि पहले 20 सालों तो जिहड़ा प्रोजेक्ट है रुके होया सी। पर मैं अपने तौर पर साडे मेयर दे नाल मिलके, पुराने मेयर नवे मेयर दे नाल साडी कौंसल दे नाल मिलके जिहड़ा प्रोजेक्ट है वह नेपरे चाड़िया, तो इस वेले वह प्रोजेक्ट अंडर कंस्ट्रक्शन है, वो सारी जी फंडिंग है
ਉਹ ਸਿਕਿਉਰ ਹੋ ਚੁੱਕੀ ਹੈ, ਫੈਡਰਲ ਗਵਰਨਮੈਂਟ ਦੀ ਇਨਵੋਲਵ ਹੈ, ਪ੍ਰਾਵਿੰਸ ਦੀ ਇਨਵੋਲਵ ਹੈ, ਸਿਟੀ ਉਹਦੇ ਵਿੱਚ ਆਲਮੋਸਟ 800 million ਡਾਲਰ ਲਾ ਰਹੀ ਹੈ। ਸੋ ਉਹ ਪ੍ਰੋਜੈਕਟ 'ਤੇ ਅਸੀਂ ਸਪੋਰਟ ਕਰਨਾ ਹੀ ਕਰਨਾ ਐਜ਼ ਅ ਫੈਡਰਲ ਗਵਰਨਮੈਂਟ। ਹੋਰ ਵੀ ਅਸੀਂ ਕਰਨਾ, ਅਸੀਂ ਚਾਹੁੰਦੇ ਹਾਂ ਕਿ ਜਿਹੜਾ ਇਨਫਰਾਸਟਰਕਚਰ ਹੈ ਉਹ ਇਸ ਤਰ੍ਹਾਂ ਦਾ ਹੋਣਾ ਚਾਹੀਦਾ ਕਿ ਲੋਕਾਂ ਦੀ ਪਾਰਟੀਸਪੇਸ਼ਨ ਕਮਿਊਨਿਟੀ ਦੇ ਵਿੱਚ ਉਹਦੇ ਨਾਲ ਵਧੇ, ਸਾਡੀ ਜਿਹੜੀ ਇਨਵਾਇਰਮੈਂਟਲ ਸਸਟੇਨੇਬਿਲਿਟੀ ਆ ਉਹ ਇੰਪਰੂਵ ਹੋਵੇ। ਗ੍ਰੀਨ ਹਾਊਸ ਗੈਸਿਸ ਜਿਹੜੀਆਂ ਕੈਨੇਡਾ ਦੇ ਵਿੱਚ, ਪੂਰੀ ਦੁਨੀਆ ਦੇ ਵਿੱਚ ਵੱਧ ਰਹੀਆਂ ਨੇ, ਇਸ ਨੂੰ ਕਿਵੇਂ ਰੋਕਣਾ, ਕਿਵੇਂ ਅਸੀਂ ਜਿਹੜੇ ਅਫੋਰਡੇਬਲ ਹਾਊਸਿਸ ਪ੍ਰੋਵਾਈਡ ਕਰਨੇ ਲੋਕਾਂ ਵਾਸਤੇ ਜਿਹਨਾਂ ਕੋਲ ਰਹਿਣ ਵਾਸਤੇ ਥਾਂ ਨਹੀਂ ਹੈ, ਜਾਂ ਜਿਹੜੀ ਹੋਮਲੈਸਨੈਸ ਹੈ ਉਹਨੂੰ ਅਸੀਂ ਕਿਵੇਂ ਖਤਮ ਕਰਨਾ, ਜਾਂ ਜਿਹੜਾ ਸਾਡਾ ਵੈਸੀ ਬੇਸਿਕ ਇਨਫਰਾਸਟਰਕਚਰ ਹੈਗਾ ਉਹ ਇੰਪਰੂਵ ਕਰਨ ਵਾਲਾ। ਸੋ ਦੈਟ ਇਜ਼ ਮਾਈ ਰਿਸਪੋਂਸੀਬਿਲਿਟੀ ਐਜ਼ ਅ ਮਿਨਿਸਟਰ ਆਫ ਇਨਫਰਾਸਟਰਕਚਰ ਐਂਡ ਕਮਿਊਨਿਟੀਜ਼, ਐਂਡ ਦੈਟਸ ਦੀ ਏਰੀਆ ਦੈਟ ਆਮ ਗੋਇੰਗ ਟੂ ਵਰਕ ਔਨ। ਇਹਦੇ ਨਾਲ ਨਾਲ ਅਮਰਜੀਤ ਜੀ, ਤੁਹਾਡੀ ਅਗਰ ਸਰਕਾਰ ਦੀ ਵੀ ਗੱਲ ਕਰੀਏ, ਹੁਣ 25,000 ਜਿਹੜਾ ਰਿਫੂਜੀ ਸੀਰੀਅਨ ਆ ਰਿਹਾ, ਔਰ ਉਹਦਾ ਸਾਡੀ ਜਿਹੜੀ ਕਮਿਊਨਿਟੀ ਆ ਉਹਦੇ 'ਚ ਬੜਾ ਫਿਕਰ ਹੈ ਉਹਦਾ, ਕਿ ਇੱਕ ਤਾਂ ਇਹ ਲੋਡ ਪੈ ਰਿਹਾ ਜੀ ਇਹ ਟੈਕਸਪੇਅਰ 'ਤੇ, ਦੂਜਾ ਕਿਤੇ ਇਹਦੇ 'ਚ ਕੋਈ ਟੈਰਰਿਸਟ ਜਾਂ ਕੋਈ ਇੱਦਾਂ ਦਾ ਅੰਸ਼ ਨਾ ਆ ਜਾਵੇ ਜਿਹੜਾ ਜਿਹੜੀ ਪੀਸ ਐਂਡ ਟ੍ਰੈਂਕੁਲਿਟੀ ਹੈਗੀ ਆ ਕੈਨੇਡਾ ਦੀ ਉਹਦੇ ਨਾਲ ਸਫ਼ਰ ਹੋਏ। ਦੇਖੋ, ਪਹਿਲੀ ਗੱਲ ਤਾਂ ਸਾਨੂੰ ਇਹ ਸਮਝਣੀ ਚਾਹੀਦੀ ਹੈ ਕਿ ਜਿਹੜੇ ਰਿਫਿਊਜੀ ਇੱਥੇ ਆ ਰਹੇ ਨੇ, ਕੈਨੇਡਾ ਦੇ ਵਿੱਚ ਪਹਿਲੀ ਵਾਰ ਰਿਫਿਊਜੀ ਨਹੀਂ ਆ ਰਹੇ, ਬਹੁਤ ਬੜੇ ਲੰਬੇ ਸਮੇਂ ਤੋਂ ਰਿਫਿਊਜੀ ਆਉਂਦੇ ਨੇ, ਅਤੇ ਸੀਰੀਅਨ ਰਿਫਿਊਜੀ ਤਾਂ ਵਿਚਾਰੇ ਅੱਤਵਾਦ ਦੇ ਮਾਰੇ ਹੋਏ ਨੇ, ਉਹ ਤਾਂ ਉਸ ਵਿਪਤਾ ਦੇ ਵਿੱਚੋਂ ਲੰਘ ਰਹੇ ਨੇ ਜਿਹਦੇ ਅਸੀਂ ਖਿਲਾਫ਼ ਬੋਲਦੇ ਹਾਂ, ਉਹ ਤਾਂ ਵਿਕਟਿਮ ਨੇ ਟੈਰੋਰਿਜ਼ਮ ਦੇ। ਜਿੱਥੋਂ ਤੱਕ ਇਹ ਹੈ ਕਿ ਸੇਫਟੀ ਐਂਡ ਸਿਕਿਉਰਿਟੀ ਤਾਂ ਹਮੇਸ਼ਾ ਹਰ ਗਵਰਨਮੈਂਟ ਵਾਸਤੇ ਟੋਪ ਪ੍ਰਾਇਓਰਟੀ ਹੁੰਦੀ ਹੈ, ਸਾਡੇ ਵਾਸਤੇ ਵੀ ਟੋਪ ਪ੍ਰਾਇਓਰਟੀ ਹੈ। ਸੋ ਜਿਹੜੀ ਸਾਰੀ ਸਕਰੀਨਿੰਗ ਹੈਗੀ ਆ ਰਿਫਿਊਜੀਜ਼ ਦੀ, ਉਹ ਆਊਟ ਆਫ ਕੰਟਰੀ ਹੋਣੀ ਆ। ਜਿੱਥੋਂ ਉਹਨਾਂ ਨੇ ਆਉਣਾ ਉੱਥੇ ਸਾਰੀ ਉਹਨਾਂ ਦੀ ਸਿਕਿਉਰਿਟੀ ਸਕਰੀਨਿੰਗ ਇੰਟਰਨੈਸ਼ਨਲ ਏਜੰਸੀਜ਼ ਦੇ ਥਰੂ ਸਕਰੀਨਿੰਗ, ਹੈਲਥ ਸਕਰੀਨਿੰਗ, ਪਲੱਸ ਯੂਨਾਈਟਿਡ ਨੇਸ਼ਨ ਦੇ ਥਰੂ ਆਲਰੇਡੀ ਜਿਹੜੀ ਉਹਨਾਂ ਦੀ ਪ੍ਰੋਸੈਸ ਹੈ ਉਹ ਵੀ ਇੱਕ ਹੋਈ ਹੋਈ ਹੈ। ਸੋ ਦੇਰ ਇਜ਼ ਨਥਿੰਗ ਕਿ ਜਿਹਦੇ ਵਿੱਚ ਸਾਨੂੰ ਇਸ ਤਰ੍ਹਾਂ ਦਾ ਕੰਸਰਨ ਹੋਣਾ ਚਾਹੀਦਾ ਕਿ ਅਸੀਂ ਸਿਕਿਉਰਿਟੀ ਨੂੰ ਕੰਪਰੋਮਾਈਜ਼ ਕਰਾਂਗੇ, ਐਬਸੋਲੂਟਲੀ ਨਾਟ। ਪਰ ਦੂਸਰੇ ਪਾਸੇ ਇਹ ਵੀ, ਅਗਰ ਤੁਸੀਂ ਅੱਤਵਾਦ ਨੂੰ, ਟੈਰੋਰਿਜ਼ਮ ਨੂੰ ਵਧੀਆ ਢੰਗ ਦੇ ਨਾਲ ਹੱਲ ਕਰਨਾ, ਤਾਂ ਜਿਹੜੀਆਂ ਜਿੱਦਾਂ ਹਿਊਮੈਨੀਟੇਰੀਅਨ ਇੰਟਰਵੈਂਸ਼ਨ ਨੇ ਤੁਹਾਨੂੰ ਕਰਨੀਆਂ ਪੈਣੀਆਂ, ਐਜ਼ ਏ ਕੰਟਰੀ ਤੁਹਾਨੂੰ ਆਪਣਾ ਰੋਲ ਨਿਭਾਉਣਾ ਪੈਣਾ ਉਹਨਾਂ ਲੋਕਾਂ ਨੂੰ ਸੈਟਲ ਕਰਨ ਵਾਸਤੇ ਜਿਹੜੇ ਅੱਤਵਾਦ ਦਾ ਸ਼ਿਕਾਰ ਨੇ, ਜਿਹੜੇ ਅੱਤਵਾਦ ਕਰਕੇ ਵੇਖ ਰਹੇ ਹੋਏ ਨੇ। ਸੋ ਦੈਟ ਇਜ਼ ਦ ਡਿਊਲ ਰਿਸਪੋਂਸੀਬਿਲਿਟੀ ਟੂ ਇਨਸ਼ੋਰ ਕਿ ਤੁਸੀਂ ਅੱਤਵਾਦ ਨੂੰ ਫਾਈਟ ਵੀ ਕਰ ਰਹੇ ਹੋ, ਪਲੱਸ ਜਿਹੜੇ ਅੱਤਵਾਦ ਦੇ ਵਿਕਟਮ ਨੂੰ ਸਪੋਰਟ ਵੀ ਕਰ ਰਹੇ ਹੋ। ਔਰ ਤੁਹਾਡੀ ਜਦੋਂ ਕੰਪੇਨ ਚੱਲੀ, ਕਾਫੀ ਲੰਬੀ ਕੰਪੇਨ ਚੱਲੀ ਯਾਰ, ਕਿ ਜਦੋਂ ਮੈਂਬਰ ਪਾਰਲੀਮੈਂਟ ਦੀ ਇਲੈਕਸ਼ਨ ਸੀਗੇ, ਔਰ ਤੁਸੀਂ ਬੜਾ ਐਡਵੋਕੇਟ ਕੀਤਾ ਕਿ C-25 ਔਰ C-51 ਜਿਹੜਾ ਉਹ ਬਹੁਤ ਢਾਲ ਆ ਰਿਹਾ ਇਮੀਗ੍ਰੇਸ਼ਨ ਨੂੰ, ਔਰ ਉਹਦੇ 'ਚ ਜਾਸਤੀਆਂ ਵੀ ਹੋ ਸਕਦੀਆਂ, ਉਹਦੇ ਬਾਰੇ ਹੁਣ ਤੁਹਾਡੀ ਸਰਕਾਰ ਕੀ ਸੋਚ ਰਹੀ ਹੈ? ਦੇਖੋ, ਬਿੱਲ C-24 ਤਾਂ ਮੈਂ ਤਾਂ ਪਹਿਲੇ ਦਿਨ ਤੋਂ ਇਹ ਗੱਲ ਕਹਿੰਦਾ ਆ ਰਿਹਾ, ਅਤੇ ਲਿਬਰਲ ਪਾਰਟੀ ਵੀ ਪਹਿਲੇ ਦਿਨ ਤੋਂ ਗੱਲ ਕਹਿੰਦੀ ਆ ਰਹੀ ਹੈ ਕਿ ਇਹ ਇੱਕ ਬੜਾ ਡਿਸਕ੍ਰਿਮੀਨੇਟਰੀ ਬਿੱਲ ਆ। ਇਹਦੇ ਵਿੱਚ ਤੁਸੀਂ ਦੋ ਤਰ੍ਹਾਂ ਦੇ ਸਿਟੀਜ਼ਨ ਬਣਾ ਦਿੰਦੇ, ਇੱਕ ਤਾਂ ਉਹ ਜਿਹੜੇ ਕਿਤੇ ਹੋਰ ਦੇਸ਼ ਦੇ ਸਿਟੀਜ਼ਨ ਬਣੇ ਨਹੀਂ ਸਕਦੇ ਜਾਂ ਉਹ ਐਲੀਜੀਬਲ ਨਹੀਂ ਆ, ਦੂਸਰੇ ਉਹ ਜਿਹੜੇ ਸਾਡੇ ਵਰਗੇ ਨੇ ਜਿਨ੍ਹਾਂ ਨੇ ਉੱਦਾਂ ਆ ਕੇ ਕੈਨੇਡੀਅਨ ਬਣੇ ਨੇ, ਜਿਨ੍ਹਾਂ ਕੋਲ ਦੂਜੇ ਦੇਸ਼ ਤੋਂ ਆਏ ਨੇ, ਜਿਨ੍ਹਾਂ ਨੂੰ ਦੂਜੇ ਦੇਸ਼ ਦੀ ਜਿਹੜੀ ਡਿਊਲ ਨਾਗਰਿਕਤਾ ਹੈ ਸਕਦੀ ਉਹ ਲੈ ਸਕਦੇ ਨੇ। ਅਗਰ ਤੁਸੀਂ ਕੈਨੇਡਾ ਦੇ ਵਿੱਚ ਕ੍ਰਾਈਮ ਕਰਦੇ ਹੋ ਤਾਂ ਤੁਹਾਡੀ ਜਿਹੜੀ ਪਨਿਸ਼ਮੈਂਟ ਹੈ ਸਵੀਅਰ ਹੋਣੀ ਚਾਹੀਦੀ ਆ, ਪਰ ਇਹ ਨਹੀਂ ਹੋਣਾ ਚਾਹੀਦਾ ਕਿ ਇੱਕ ਕੈਨੇਡੀਅਨ 'ਤੇ ਰੂਲ ਇੱਕ ਹੋਵੇ ਅਤੇ ਦੂਜੇ ਕੈਨੇਡੀਅਨ 'ਤੇ ਰੂਲ ਦੂਸਰਾ ਹੋਵੇ। ਇਸ ਕਰਕੇ ਅਸੀਂ, ਸਾਡੀ ਕਮਿਟਮੈਂਟ ਸੀ ਕਿ ਬਿੱਲ C-24 ਨੂੰ ਅਸੀਂ ਰਿਪੀਲ ਕਰਾਂਗੇ, ਅਤੇ ਉਹ ਕਰਨਾ ਅਸੀਂ ਰਿਪੀਲ। ਜਿਹੜਾ ਬਿੱਲ C-51 ਹੈ ਉਹਦੇ ਵਿੱਚ ਬੈਲੈਂਸ ਕ੍ਰੀਏਟ ਕਰਨ ਦੀ ਲੋੜ ਹੈ। ਸੇਫਟੀ ਐਂਡ ਸਿਕਿਉਰਿਟੀ ਜਿਵੇਂ ਤੁਸੀਂ ਪਹਿਲਾਂ ਕਰ ਰਹੇ ਸੀ, ਵੈਰੀ ਇੰਪੋਰਟੈਂਟ, ਪਰ ਨਾਲ ਜਿਹੜੀਆਂ ਸਾਡੀਆਂ ਪਰਸਨਲ ਲਿਬਰਟੀਜ਼ ਨੇ, ਪਰਸਨਲ ਰਾਈਟਸ ਨੇ, ਸਿਵਲ ਰਾਈਟਸ ਨੇ, ਹਿਊਮਨ ਰਾਈਟਸ ਨੇ, ਉਹਨੂੰ ਪ੍ਰੋਟੈਕਟ ਕਰਨਾ ਵੀ। ਸੋ ਵੀ ਵਾਂਟ ਟੂ ਕ੍ਰੀਏਟ ਬੈਲੈਂਸ ਕਿ ਜਿਹੜੀਆਂ ਪਰਸਨਲ ਲਿਬਰਟੀਜ਼ ਨੂੰ ਪ੍ਰੋਟੈਕਟ ਹੋਣ, ਪਰ ਜਿਹੜੀ ਸੇਫਟੀ ਐਂਡ ਸਿਕਿਉਰਿਟੀ ਸਾਡੇ ਕੈਨੇਡੀਅਨਸ ਦੀ ਉਹ ਵੀ ਸਿਕਿਉਰ ਹੋਵੇ। ਸੋ ਵੀ ਗੋਇੰਗ ਟੂ ਮੇਕ ਸਮ ਅਮੈਂਡਮੈਂਟਸ ਬਿੱਲ C-51 ਦੇ ਵਿੱਚ ਤਾਂ ਕਿ ਵੀ ਕ੍ਰੀਏਟ ਦੈਟ ਪ੍ਰੋਪਰ ਬੈਲੈਂਸ। ਲਿਬਰਲ ਸਰਕਾਰ ਜਦੋਂ ਵੀ ਆਈ ਹੈ ਜੀ, ਇਮੀਗ੍ਰੇਸ਼ਨ ਨੂੰ ਬੜਾ ਬੜਾਵਾ ਦਿੱਤਾ ਗਿਆ, ਵਿੱਚ ਜਦੋਂ 10 ਸਾਲ PC ਦੀ ਸਰਕਾਰ ਆਈ, ਬੜੀ ਢਾਲ ਆਈ ਉਹਨਾਂ ਨੇ, ਔਰ ਲੋਕ ਹਾਲੀ ਤਾਂ ਵੀ ਤੰਗ ਹੈ, ਫੈਮਲੀਜ਼ ਯੂਨੀਅਨ ਨਹੀਂ ਹੋ ਰਹੀਆਂ, ਬਜ਼ੁਰਗ ਜਿਹੜੇ ਆ ਸਾਡੇ ਕਈ ਸਾਲ ਤੋਂ ਹੀ ਉਡੀਕੀ ਜਾ ਰਿਹਾ ਕਿ ਸ਼ਾਇਦ ਉਹਨਾਂ ਨੂੰ ਇਮੀਗ੍ਰੇਸ਼ਨ ਮਿਲੂਗੀ, ਹੁਣ ਤੁਹਾਡੀ ਸਰਕਾਰ ਕੀ ਕਰਨ ਜਾ ਰਹੀ? ਇਮੀਗ੍ਰੇਸ਼ਨ ਦੇ ਵਿੱਚ ਅਸੀਂ ਜਿਹੜੀ ਪ੍ਰਪੋਜ਼ਲ ਰੱਖੀ ਸੀ, ਇੱਕ ਤਾਂ ਇਹ ਸੀ ਕਿ ਫੈਮਿਲੀ ਕਲਾਸ ਦੇ ਉੱਪਰ ਜਿਹੜੇ 5,000 ਦਾ ਕੈਪ ਸੀਗਾ, ਅਸੀਂ ਉਹਨੂੰ ਡਬਲ ਕਰਕੇ 10,000 ਐਪਲੀਕੇਸ਼ਨ ਹਰ ਸਾਲ ਲਿਆ ਕਰਨੀ ਹੈ, ਜਿਹਦੇ ਨਾਲ ਸਾਡੇ ਬਜ਼ੁਰਗ ਇੱਥੇ ਆ ਸਕਣ, ਅਤੇ ਸਾਡੇ ਜਿਹੜੇ ਇੰਡੀਪੈਂਡੈਂਟ ਸਿਬਲਿੰਗਸ ਨੇ, ਬੱਚੇ ਹੈ, ਉਹ ਬਜ਼ੁਰਗਾਂ ਦੇ ਨਾਲ ਸਾਡੇ ਉਹਨਾਂ ਦੇ ਆਪਣੇ ਪੇਰੈਂਟਸ ਦੇ ਨਾਲ ਆ ਸਕਣ। ਇਮੀਗ੍ਰੇਸ਼ਨ ਕੈਨੇਡਾ ਵਾਸਤੇ ਬਹੁਤ ਜ਼ਰੂਰੀ ਆ, ਸਾਡੀ ਇਕਾਨਮੀ ਵਾਸਤੇ ਜ਼ਰੂਰੀ ਆ, ਅਤੇ ਸਾਡੀ ਜਿਹੜੀ ਸੋਸ਼ਲ ਫੈਬਰਿਕ ਆ ਉਹਨੂੰ ਸਟਰੈਂਥਨ ਕਰਨ ਵਾਸਤੇ ਬਹੁਤ ਜ਼ਰੂਰੀ ਹੈ। ਕੈਨੇਡਾ ਇੱਥੋਂ ਦੇ ਆਦਿਵਾਸੀ ਲੋਕਾਂ ਨੂੰ ਛੱਡ ਕੇ ਇਮੀਗ੍ਰੈਂਟ ਲੋਕਾਂ ਦਾ ਬਿਲਡ ਕੀਤਾ ਹੋਇਆ।
देश है, सानू अकनोलेज करना चाहिए कि साड़ी स्ट्रेंथ है। दूसरा असं उहदे विच चेंजेस कर रहे हैं भी जिहड़ी डिपेंडेंट दी सीगी एज उन्होंने 19 साल तो वधा के 22 साल कर दिती सी, असीं नू दुबारा 19 साल ते लैके आउणी है। प्लस जिहड़ा स्पाउस जदों इत्थे आउंदे सीगे उन्हां नू 2 साल वेट करना पैंदा सी अपनी परमानेंट रेजीडेंसी वास्ते। असीं कहिंदे कि नहीं, जदों स्पाउस इत्थे आउंदा उहनू उस वेले जिहड़ी परमानेंट रेजीडेंसी आ उह मिलनी चाहीदी है। सो प्लस जिहड़ा प्रोसैसिंग टाइम आ, इस वेले 6-7 साल लग जांदे जो तुसीं अपने पेरेंट्स नू बुलाउणा है, ਜਾਂ ਤੁਸੀਂ ਅਗਰ ਸਪਾਊਸ ਨੂੰ ਬੁਲਾਉਣਾ ਤਾਂ ਆਲਮੋਸਟ 2 ਸਾਲ ਲੱਗ ਜਾਂਦੇ ਆ। ਅਸੀਂ ਜਿਹੜੀ ਉਹਦੀ ਫੰਡਿੰਗ ਡਬਲ ਕਰਾਂਗੇ ਤਾਂ ਜਿਹੜਾ ਪ੍ਰੋਸੈਸਿੰਗ ਟਾਈਮ ਆ ਉਹ ਘਟਾਇਆ ਜਾ ਸਕੇ। ਇਹਦੇ ਨਾਲ ਨਾਲ ਫਿਰ ਤੁਹਾਡੇ ਲਈ ਇੱਕ ਪਰਸਨਲ ਸਵਾਲ, ਤੁਸੀਂ ਇੱਕ ਰੋਲ ਮਾਡਲ ਬਣ ਗਏ ਹੋ, ਮਿਹਨਤ ਕਰਕੇ ਇੱਕ ਇੱਦਾਂ ਦਾ ਮੁਕਾਮ ਤੁਸੀਂ ਪਾਇਆ ਕਿ ਸਾਡੇ ਕਈ ਜੋ ਕਿ ਐਸਪਾਇਰੈਂਟ ਹੈਗੇ ਹੁਣ ਸਾਡੀ ਕਮਿਊਨਿਟੀ ਦੇ ਵਿੱਚ ਕਿ ਅਸੀਂ ਵੀ ਸੋਹੀ ਵਾਂਗੂ ਕੌਂਸਲਰ ਬਣੀਏ, ਮਨਿਸਟਰ ਬਣੀਏ। ਤੁਸੀਂ ਆਪਣੇ ਨੋਟਸ ਸ਼ੇਅਰ ਕਰੋ ਸਾਡੇ ਵਿਊਅਰਸ ਦੇ ਨਾਲ ਕਿ ਤੁਹਾਡੀ ਕਾਮਯਾਬੀ ਦਾ ਜਿਹੜਾ ਰਾਜ ਕੀ ਹੈ। ਦੇਖੋ ਇਸ ਤਰ੍ਹਾਂ ਦੀ ਕੋਈ ਗੱਲ ਨਹੀਂ ਕਿ ਤੁਹਾਡੇ ਕੋਲ ਕੋਈ ਕਾਮਯਾਬੀ ਵਾਸਤੇ ਬਹੁਤ ਕੋਈ ਸੀਕਰੇਟ ਹੈ ਜਿਹੜਾ ਤੁਸੀਂ ਜਿਹਦੇ ਨਾਲ ਤੁਸੀਂ ਕੋਈ ਜਿੱਤ ਸਕਦੇ ਹੋ, ਰਾਈਟ? ਇਹ ਤਾਂ ਮਿਹਨਤ ਹੈ, ਰਾਈਟ? ਅਤੇ ਪਲੱਸ ਤੁਹਾਡੀ ਸਪੋਰਟ ਹੈ ਜਿਹੜੀ ਕਮਿਊਨਿਟੀ ਦੇ ਵਿੱਚੋਂ ਮਿਲਦੀ ਹੈ। ਮੈਂ ਆਪਣੇ ਆਪ ਨੂੰ ਬੜਾ ਬਲੈਸਡ ਸਮਝਦਾ ਕਿ ਮੇਰਾ ਆਪਣਾ ਪਰਿਵਾਰ, ਮੇਰੇ ਭਰਾ, ਮੇਰੀਆਂ ਭਾਬੀਆਂ, ਮੇਰੇ ਅੱਗੇ ਕਜ਼ਨ ਬ੍ਰਦਰਸ, ਉਹਨਾਂ ਦੇ ਪਰਿਵਾਰ, ਮੇਰੇ ਨੈਫਿਊਜ਼, ਮੇਰੀ ਆਪਣੀ ਵਾਈਫ, ਮੇਰੀ ਡਾਟਰ, ਉਹ ਉਹਨਾਂ ਦੀ ਸਪੋਰਟ ਆ। ਅਗਰ ਉਹਨਾਂ ਤੁਹਾਡੇ ਪਰਿਵਾਰ ਦੀ ਸਪੋਰਟ ਨਹੀਂ ਤਾਂ ਇਟਸ ਵੈਰੀ ਡਿਫੀਕਲਟ ਟੂ ਡੂ ਕਾਇੰਡ ਆਫ ਪਬਲਿਕ ਸਰਵਿਸ ਜਿਹਦੀ ਰਿਕੁਆਇਰਮੈਂਟ ਹੁੰਦੀ ਆ। ਸੋ ਆਈ ਐਮ ਹੇਅਰ ਬਿਕਾਜ਼ ਆਫ ਮਾਈ ਫੈਮਿਲੀ ਐਂਡ ਆਈ ਓ ਟੂ ਦੈਮ ਐਂਡ ਆਈ ਵੁੱਡ ਪ੍ਰੋਬਬਲੀ ਵੀ ਵੁਡਨ ਬੀ ਸਿਟਿੰਗ ਹੇਅਰ ਅਗਰ ਉਹਨਾਂ ਦੀ ਸਪੋਰਟ ਨਾ ਹੋਵੇ। ਸੋ ਇਫ ਦੇਰ ਇਜ਼ ਐਨੀ ਐਡਵਾਈਸ ਆਈ ਕੈਨ ਗਿਵ ਇਜ਼ ਕਿ ਪਲੀਜ਼ ਸੀਕ ਦ ਸਪੋਰਟ ਆਫ ਯੂਅਰ ਫੈਮਿਲੀ ਐਂਡ ਯੂਅਰ ਫਰੈਂਡਸ ਇਫ ਯੂ ਵਾਂਟ ਟੂ ਬੀ ਸਕਸੈਸਫੁਲ ਇਨ ਪੋਲੀਟਿਕਸ, ਬਿਕਾਜ਼ ਦੈਟ ਇਜ਼ ਸੋ ਮੱਚ ਟਾਈਮ ਰਿਕੁਆਇਰਮੈਂਟ ਐਂਡ ਡਿਮਾਂਡਿੰਗ ਔਨ ਯੂਅਰ ਓਨ ਪਰਸਨਲ ਲਾਈਫ ਐਂਡ ਯੂਰ ਦੇਅਰ ਸਪੋਰਟ ਇਜ਼ ਵੈਰੀ ਵੈਰੀ ਕ੍ਰਿਟੀਕਲ। ਇਹਦੇ ਨਾਲ ਨਾਲ ਕਿ ਇਹ ਵੀ ਜ਼ਰੂਰੀ ਹੈ ਕਿ ਜਿਹੜੀਆਂ ਬਾਕੀ ਕਮਿਊਨਿਟੀਜ਼ ਆ ਉਹਨਾਂ ਨੂੰ ਵੀ ਇੱਕ ਗੱਠ ਕੀਤਾ ਜਾਏ, ਇੰਕਲੂਸਿਵ ਰਹਿਣਾ ਚਾਹੀਦਾ ਬਾਕੀ ਕਮਿਊਨਿਟੀਜ਼ ਦੇ ਨਾਲ ਵੀ। ਦੇਖੋ ਅਗਰ ਤੁਸੀਂ ਪੋਲੀਟਿਕਸ ਦੇ ਵਿੱਚ ਹੋ ਗਏ ਤਾਂ ਤੁਹਾਨੂੰ ਕਦੇ ਵੀ ਇੱਕ ਕਮਿਊਨਿਟੀ ਦੀ ਗੱਲ ਨਹੀਂ ਕਰਨੀ ਚਾਹੀਦੀ, ਕਿਉਂਕਿ ਐਜ਼ ਏ ਪਬਲਿਕ ਫਿਗਰ, ਐਜ਼ ਏ ਰਿਪ੍ਰੈਜੈਂਟੇਟਿਵ, ਯੂ ਆਰ ਰਿਪ੍ਰੈਜੈਂਟਿੰਗ ਐਵਰੀ ਵਨ। ਈਵਨ ਉਹਨਾਂ ਲੋਕਾਂ ਨੂੰ ਤੁਸੀਂ ਰਿਪ੍ਰੈਜੈਂਟ ਕਰ ਰਹੇ ਜੀ ਤੁਹਾਡੀ ਸਪੋਰਟ ਨਹੀਂ ਕਰ ਰਹੇ, ਜਿਹਨੇ ਤੁਹਾਨੂੰ ਵੋਟ ਨਹੀਂ ਪਾਈ, ਰਾਈਟ? ਬਿਕਾਜ਼ ਦੈਟਸ ਯੂਅਰ ਬੇਸਿਕ ਰਿਸਪੋਂਸੀਬਿਲਿਟੀ ਐਜ਼ ਅ ਪੋਲੀਟੀਸ਼ੀਅਨ ਟੂ ਬੀ ਇਨਕਲੂਸਿਵ, ਟੂ ਇਨਸ਼ੋਰ ਕਿ ਜਿਹੜੀਆਂ ਸਾਰੀਆਂ ਵੋਇਸਿਸ ਨੇ ਉਹਨਾਂ ਨੂੰ ਤੁਸੀਂ ਸੁਣੋ, ਉਹਨਾਂ ਨਾਲ ਕਨੈਕਟ ਰਹੋ, ਅਤੇ ਉਹਨਾਂ ਦੀ ਜਿਹੜੀ ਉਹਨੂੰ ਵੈਲਿਊ ਕਰੋ, ਉਹ ਵੈਲਿਊ ਕਰਕੇ ਉਹਨਾਂ ਦੇ ਜਿਹੜੇ ਕੰਸਰਨ ਨੇ, ਦੈਟ ਇਜ਼ ਯੂ ਸ਼ੁੱਡ ਬੀ ਰਿਪ੍ਰੈਜੈਂਟਿੰਗ ਆਲ ਆਫ ਦੇਅਰ ਕੰਸਰਨਸ ਰਿਗਾਰਡਲੈਸ ਕਿਹੜੀ ਕਮਿਊਨਿਟੀ ਨੂੰ ਬਿਲੋਂਗ ਕਰਦੇ ਨੇ, ਉਹਨਾਂ ਦਾ ਡੈਮੋਗ੍ਰਾਫ ਕੀ ਆ, ਉਹ ਅਮੀਰ ਨੇ, ਗਰੀਬ ਨੇ, ਕਿਹੜੇ ਇਮੀਗ੍ਰੈਂਟ ਨੇ, ਕੈਨੇਡੀਅਨ ਨੇ, ਜਾਂ ਜੋ ਵੀ ਆ, ਰਾਈਟ? ਯੂ ਐਜ਼ ਏ ਪੋਲੀਟੀਸ਼ੀਅਨ ਯੂ ਸ਼ੁੱਡ ਨਾਟ ਬੀ ਡਿਸਕ੍ਰਿਮੀਨੇਟਿੰਗ ਬੇਸਡ ਔਨ ਐਨੀ ਸੋਰਟ ਆਫ ਡਿਫਰੈਂਸਿਸ, ਅਗਰ ਤੁਸੀਂ ਕਰਦੇ ਹੋ ਦੈਨ ਯੂ ਵਿਲ ਨਾਟ ਬੀ ਸਕਸੈਸਫੁਲ ਐਜ਼ ਅ ਪੋਲੀਟੀਸ਼ੀਅਨ। ਆਖਰੀ ਤੁਹਾਡਾ ਸੁਨੇਹਾ ਸਾਡੇ ਇੰਡੋ ਕੈਨੇਡੀਅਨ ਕਮਿਊਨਿਟੀ ਲਈ। ਦੇਖੋ ਸ਼ਰਮਾ ਜੀ, ਮੇਰਾ ਤਾਂ ਮੈਸੇਜ ਤੁਹਾਡੇ ਸਾਰੇ ਵਿਊਰਸ ਨੂੰ ਇਹੀ ਹੈ ਕਿ ਤੁਸੀਂ ਮੈਨੂੰ ਮੌਕਾ ਦਿੱਤਾ ਕਿ ਮੈਂ ਤੁਹਾਡੇ ਬਿਹਾਫ 'ਤੇ ਪਾਰਲੀਮੈਂਟ ਦੇ ਵਿੱਚ ਜਾ ਕੇ ਕੰਮ ਕਰਾਂ, ਅਤੇ ਫਰਦਰ ਪ੍ਰਾਈਮ ਮਿਨਿਸਟਰ ਜਸਟਿਨ ਟਰੂਡੋ ਉਹਨਾਂ ਨੇ ਮੈਨੂੰ ਇਸ ਕਾਬਲ ਸਮਝਿਆ ਕਿ ਮੈਂ ਇਨਫਰਾਸਟ੍ਰਕਚਰ ਅਤੇ ਕਮਿਊਨਿਟੀ ਦਾ ਜਿਹੜਾ ਪੋਰਟਫੋਲੀਓ ਹੈ ਉਹਨੂੰ ਲੀਡ ਕਰਾਂ। ਸੋ ਯੂਨੋ ਆਮ ਗੋਇੰਗ ਟੂ ਵਰਕ ਹਾਰਡ ਔਨ ਯੂਅਰ ਬਿਹਾਫ, ਜਿਹੜੇ ਤੁਹਾਡੇ ਸਾਰੇ ਕੰਸਰਨ ਨੇ ਆਈ ਵਿਲ ਲਿਸਨ ਟੂ ਦੈਮ ਐਂਡ ਆਈ ਵਿਲ ਮੇਕ ਸ਼ੋਰ ਕਿ ਉਹ ਜਿਹੜੀ ਪਾਰਲੀਮੈਂਟ ਦੇ ਤੁਹਾਡੀ ਆਵਾਜ਼ ਪਹੁੰਚਦੀ ਹੈ। ਸੋ ਆਈ ਐਮ ਗੋਇੰਗ ਟੂ ਬੀ ਰਿਲਾਇੰਗ ਔਨ ਯੂ ਫੋਰ ਔਨ ਗੋਇੰਗ ਸਪੋਰਟ ਐਂਡ ਆਮ ਗੋਇੰਗ ਟੂ ਵਰਕ ਰੀਲੀ ਰੀਲੀ ਹਾਰਡ ਟੂ ਲਿਵ ਅਪ ਟੂ ਯੂਅਰ ਐਕਸਪੈਕਟੇਸ਼ਨ। ਸੋ ਦੈਟਸ ਦ ਮੈਸੇਜ ਆਈ ਵਾਂਟ ਟੂ ਕਨਵੇ ਟੂ ਯੂਅਰ ਲਿਸਨਰਸ ਟੂ ਯੂਅਰ ਵਿਊਅਰਸ। ਬਹੁਤ ਬਹੁਤ ਧੰਨਵਾਦ ਜੀ, ਥੈਂਕ ਯੂ ਸੋ ਮੱਚ ਸ਼ਰਮਾ ਜੀ।